अज जपजी साहब की पहली पौड़ी दे थोड़े शब्दों में विचार करते हैं कि सोचा है सोच ना हो वही जे सोची लख वार। पर इन्हां पंक्तियां समझण वास्ते जिहड़ी आखिरी पंक्ति है उन्होंने पहला समझना पैना भी गुरु नानक साहब गल किहड़ी चीज़ दी कर रहे पौड़ी दे विच। जे कहिंदे किव सचियारां होई है किव कूड़ा टुटा पाल, भी सचियार किवें हो सकीदा, जिहड़ी बंदे च ते रब च इक झूठ दी कंध आ उहनूं किवें तोड़िया जावे। जिवें पुरातन समय दे विच वख-वख साधना दी वरतों करदे ही वख-वख जुगतियां वरतदे ही, जिवें कोई कहिंदा सी नहा के, कोई पिंडे ते सवाह मल के, कोई चुप रह के, कोई मन नूं पदार्थां विच रजा के, कोई भुखे रह के, वख-वख साधन वरते जांदे ही, जुगतियां वरतियां जांदियां ही रब तक पहुँचण वास्ते। जदों गुरु नानक साहब होनी गल करदे कहिंदे सोचा सोच ना हो वई जे सोची लख वार। सोच का अर्थ आ नहाउणा, ना कि सोचना, क्योंकि ये सोचण की गल अगे भी एक पंक्ति च आ चुकी आ। जो कहिंदे सोच करै दिनस अर रात, मन की मैल ना तन ते जात। भी जे दिन रात भी नहाउंदा रवें तो मन की जिहड़ी मैल आ वह तन तो नहीं लथनी, भी जे तन नहाई जावें तो मन भी साफ हो जाऊगा, कहिंदे नहीं। तो इवें गुरु नानक पातशाह कहिंदे सोचा सोच ना हो बई जे सोची लख वार, भी लखां वार भी जे नहा लिया जाए तो पर मन नहीं साफ हो सकता, क्योंकि गुरबाणी की जिहड़ी गल आ मन नूं साफ करन दी। जिवें सिखां दीआं भी कई संपरदावां विच इक मर्यादा कह लो जां फिर एक टपला हैगा वा, भी कहिंदे जदों मल त्याग भी करन जाणा उस तों बाद नहा के ताबिआं ते बहिणा, सवेरे भी नहा के बाणी पढ़नी शुरू करनी आ, शामां नूं भी नहाउणा, हर वेले नहाउणा। बड़ी वार उहनां नहाउण दी गल कीती आ, मल त्याग करना होर पेशाब करन जाणा बाद विच भी नहाउणा, भी बड़ी महानता दित्ती गई आ। इह ब्राह्मणवादी रीति रिवाजां नूं बड़ा मतलब प्रमुखता दित्ती गई आ, पर जिहड़ा नहाउण दा संबंध आ उह सिर्फ तन तक वा, ते गुरबाणी मन की गल करती है। ये भी नहीं भी गारे जो लिबड़े पैर लैके आ जाना तो आण के गुरु ग्रंथ साहब महाराज की ताबिया ते बहि जाओ। पर कई बार अहीं गुरबाणी पढ़नों इस करके मतलब भी कालों कर दिने कि अहीं सवेरे उठ के साढ़े को नहाता नहीं जाता। नहाना जरूरी नहीं आ, सिर्फ भावें मूँह ते पानी माड़ा जिहा मार लो, मारना मारो, नहीं मारना ना मारो, सिर्फ हाथ धो लो। भी गुटखा साहब हाथ में फड़ना वा सत्कार अदब हुंदा वा, तो बंदा बाणी पढ़नी शुरू कर सकता वा। नहाउण दा हाँ इन्ना फायदा वा भी कई बार गुरबाणी पढ़दे बंदे नूं वासियां आउंदियां, सुत्ता उठा हुंदा वा, तो नहाउण नाल शरीर ताज़ा हो जाता वा, तन ताज़ा हो जाता, तो बंदे नूं वासियां नहीं आउंदियां, कई समझ भी फिर वध आउंदी। पर जे नहीं नहाता जाण डिया तो कोई यह जरूरी अंग नहीं है भी नहा के रब वध मिल जाणा, नहीं, रब की जिहड़ी ये प्राप्ति वो बाणी की समझ नहीं होनी। इस करके गुरु नानक साहब ने आख्या भी नहाउण ना कुछ नहीं हो जाना, नहाउण ना कोई रब नहीं मिल जाना। जो कोई कह दे भी मैं ना दिन च पांच बार नहाउणा वो कोई महान नहीं हो जाता, जां एक बार नहाउणा वा नहीं भी नहाउंदा, रब रब करदा वा अपना भावें, तो वह भी उन्ना ही महान आ जिहड़ा नहा के करदा वा। इस करके नहाउण नूं कोई गुरमत विच जिहड़ी आ महानता नहीं दित्ती गई भी नहाउण ना रब नहीं मिलता। रब तो मन नूं साफ करना, मन तन दे नाल साफ नहीं हुंदा, पानी दे नाल साफ नहीं हुंदा, नहाउण दे नाल साफ नहीं हुंदा। चुप है चुप ना हो वई जे लाए रहां लिवतार। दूजी गल जिहड़े मोनियां ने मन्नी कहिंदे मौन धारण कर लो, चुप रहो, क्योंकि कई साधु संत महात्मा कई वार वेख्या आप भी गल करदे होईए गल्लां गल्लां दे विच बंदा वध गल कर जांदा, ऐही गल कर जांदा जिहड़ा किहदा दिल दिखा जांदा। दूजी गल आ मुनियां ने आख्या जिहड़ी मौन की शुरुआत होई आ आरंभता उह तां होई भी पहलां तन नूं मौन करो फिर मन नूं मौन करो, पर साढ़े कोल सिर्फ तन ही मौन हुंदा, मन मौन नहीं हुंदा। जिवें साढ़े पिंड एक बाबा ही उन्हें भी भोरे च जाना ही 41 दिनों वास्ते, कहिंदा भोरे च बाबा जी ने नाम जपना भोरे च वड़ के, तो बाबे ने भोरे दे विच एक ना बैल रखी ही जिहड़ी बैल वजाउंदा ही बाहर तार नाल जुड़ी ही, शायद वाईफाई ना बाहर वजदी, तो बाबा दिने भोरे च बैठा 10 दिन बैलां मार मार के किसे नूं सादा रहना, हाँ जी फलाने के घरों ग्राही लियांदी, फलाने को पैसे लैण वाले ही,
ਵੀ ਬਾਬਾ ਬੈਠਾ ਤਾਂ ਰੱਬ ਨਾਲ ਜੁੜਨ ਵਾਸਤੇ ਹੀ ਆਪਣੇ ਦੁਨਿਆਵੀ ਕੰਮ, ਵੀ ਗੱਲ ਆ ਤਨ ਤਾਂ ਚੁੱਪ ਕਰਾ ਲੈਂਦਾ ਬੰਦਾ ਪਰ ਮਨ ਚੁੱਪ ਨਹੀਂ ਹੁੰਦਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਐਵੇਂ ਦੁਨੀਆ ਨੂੰ ਮੂਰਖ ਬਣਾਉਣ ਵਾਸਤੇ ਸਮਾਧੀਆਂ ਲਾ ਕੇ ਬੈਠੇ, ਚੁੱਪ ਹੋ ਕੇ ਬੈਠੇ ਵੀ ਅਸੀਂ ਮੌਨ ਧਾਰਨ ਕੀਤਾ ਵਾ, ਪਰ ਮੌਨ ਤਾਂ ਸਿਰਫ ਤਨ ਦਾ ਹੀ ਧਾਰਨ ਕੀਤਾ, ਮਨ ਤਾਂ ਉਵੇਂ ਸੋਚਣ ਡਿਆ, ਮਨ ਤਾਂ ਉਵੇਂ ਡਾਰੀਆਂ ਮਾਰਨ ਡਿਆ। ਅਡਾਰੀਆਂ ਤਾਂ ਜਿਹੜੀਆਂ ਰੋਕਣੀਆਂ ਵਾ, ਬੋਲਣਾ ਤਾਂ ਜਿਹੜਾ ਰੋਕਣਾ ਉਹ ਮਨ ਦਾ ਰੋਕਣਾ। ਮੌਨ ਹੋ ਜਾਣ ਨਾਲ ਵੀ ਕੁਛ ਨਹੀਂ ਹੁੰਦਾ। ਹਾਂ ਵੈਸੇ ਜ਼ਬਾਨ ਦਾ ਰਸ ਜਿਹੜਾ ਵਾ ਬੜਾ ਮਾਇਨੇ ਰੱਖਦਾ ਵਾ ਜਦੋਂ ਬੰਦਾ ਗੱਲ ਕਰਦਾ ਵਾ, ਵੀ ਬਹੁਤੀ ਗੱਲ ਵੀ ਨਹੀਂ ਕਰਨੀ ਚਾਹੀਦੀ, ਪਰ ਕਹਿੰਦੇ ਮੂੰਹ 'ਚੋਂ ਮਿੱਟੀ ਦਾ ਢੇਲਾ ਸੁੱਟਣ ਨਾਲੋਂ ਇੱਕ ਛੋਟੇ ਜਿਹੇ ਦਾਣੇ ਜਿੰਨੀ ਗੱਲ ਕਰ ਦਿਉ ਵੀ ਜਿਹੜੀ ਮੁੜ ਕੇ ਉੱਗਦੀ ਬੜੀ ਪ੍ਰਫੁੱਲਿਤ ਹੋਵੇ। ਅਤੇ ਇਸ ਕਰਕੇ ਮੌਨ ਹੋ ਜਾਣ ਨਾਲ ਰੱਬ ਨਹੀਂ ਮਿਲਦਾ, ਵੀ ਮੌਨ ਜਿਹੜੀ ਮੌਨ ਸਾਧਨਾ ਉਹਨੂੰ ਵੀ ਨਕਾਰਿਆ ਗਿਆ ਗੁਰਮਤਿ ਵਿੱਚ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਵੀ ਇੱਕ ਪੰਥ ਵੱਲੋਂ ਇੱਕ ਸੰਪਰਦਾ ਵੱਲੋਂ ਹਿੰਦੁਸਤਾਨ ਦੇ ਵਿੱਚ ਜਿਹੜੀ ਚੱਲਦੀਆਂ ਉਹਨਾਂ ਵੱਲੋਂ ਇਹ ਵੀ ਮੰਨਿਆ ਗਿਆ ਵੀ ਬੰਦੇ ਨੂੰ ਆਪਣੇ ਆਪ ਨੂੰ ਦੁਨਿਆਵੀ ਪਦਾਰਥ ਮਾਇਆ ਪੈਸਾ ਅਤੇ ਲਾਕਾਂ ਵਾਸ਼ਨ 'ਚ ਇੰਨਾ ਰਜਾ ਲੈਣਾ ਚਾਹੀਦਾ ਕਿ ਮਨ ਅੱਕ ਜੇ ਅਤੇ ਅੱਕ ਕੇ ਮੁੜ ਕੇ ਰੱਬ ਵੱਲ ਤੁਰੇ। ਪਰ ਹਮੇਸ਼ਾ ਕਈ ਜਿਹੜੇ ਦੁਨਿਆਵੀ ਪਦਾਰਥ ਆ ਉਹਨਾਂ ਨਾਲ ਮਨ ਭਰਦਾ ਨਹੀਂ ਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਵੀ ਜੇ ਪੁਰੀਆਂ ਵੀਆਂ ਸਾਰੀ ਧਰਤੀ, ਹੋਰ ਧਰਤੀਆਂ ਦਾ ਵੀ ਜਿਹੜਾ ਖਜ਼ਾਨਾ ਵਾ, ਹੋਰ ਮਾਇਆ ਵਾ ਜਿੰਨੀ ਵੀ ਹੋਰ ਧਰਤੀਆਂ 'ਤੇ, ਸਾਰੀ ਪੰਡਾ ਬੰਨ ਕੇ ਬੰਦੇ ਸਾਹਮਣੇ ਰੱਖ ਦਿੱਤੀ ਜਾਵੇ ਤਾਂ ਬੰਦੇ ਦਾ ਮਨ ਨਹੀਂ ਰੱਜਦਾ। ਵੀ ਇਹ ਵੀ ਸਾਧਨ ਨੂੰ ਨਕਾਰਿਆ ਗਿਆ ਵਾ ਕਿ ਬੰਦੇ ਦਾ ਮਨ ਰੱਜ ਜੂਗਾ। ਇਹ ਗੱਲ ਮੰਨਣ ਯੋਗ ਆ ਵੀ ਜਿਹੜੇ ਬਹੁਤੇ ਜ਼ਿਆਦਾਤਰ ਜਿਹੜੇ ਧਰਮ ਗੁਰੂ ਹੋਏ ਆ, ਗੁਰੂ ਨਾਨਕ ਪਾਤਸ਼ਾਹ, ਮਹਾਤਮਾ ਬੁੱਧ, ਅਮੀਰ ਬਾਪ ਦੇ ਬੇਟੇ ਹੋਏ ਆ ਜ਼ਿਆਦਾਤਰ, ਜਿਨ੍ਹਾਂ ਨੂੰ ਬਹੁਤੀ ਪ੍ਰਸਿੱਧੀ ਮਿਲੀ ਆ। ਪਰ ਹਾਂ ਇਹ ਗੱਲ ਮੰਨਣ ਯੋਗ ਆ ਵੀ ਇੱਕ ਚੰਗੇ ਬੀਜ ਨੂੰ ਉੱਗਣ ਵਾਸਤੇ ਚੰਗੀ ਧਰਤੀ ਚਾਹੀਦੀ ਹੁੰਦੀ ਆ, ਅਤੇ ਪਿਓ ਦੀ ਅਮੀਰੀ ਇੱਕ ਬੜੀ ਤਗੜੀ ਧਰਤੀ ਹੁੰਦੀ ਆ, ਕਿਉਂਕਿ ਬਹੁਤੇ ਮਾਇਆ ਦੇ ਡੋਬੇ ਵੀ ਬੰਦੇ ਨੂੰ ਮਾਰ ਦਿੰਦੀ ਅਤੇ ਬਹੁਤੇ ਜਿਹੜੇ ਦੁੱਖਾਂ ਦੇ ਸੋਕੇ ਵੀ ਬੰਦੇ ਨੂੰ ਮਾਰ ਦਿੰਦੇ ਆ। ਇਸ ਕਰਕੇ ਜਦੋਂ ਫਿਰ ਸਾਧ ਸੰਤ ਉਹ ਤਰੀਕਾ ਵਰਤਦੇ ਸੀ ਵੀ ਆਪਣੇ ਆਪ ਨੂੰ ਰਜਾਉਣ ਦਾ, ਫਿਰ ਜਦੋਂ ਮਾਇਆ ਪ੍ਰਲਬਧ ਹੋ ਜਾਂਦੀ ਸੀ ਜ਼ਿਆਦਾ, ਤਾਂ ਫਿਰ ਉਹ ਮਾਇਆ ਦੇ ਵਿੱਚ ਹੀ ਡੁੱਬ ਕੇ ਰਹਿ ਜਾਂਦੇ। ਕਈ ਹਿੰਦੁਸਤਾਨ ਦੇ ਵਿੱਚ ਕਈ ਮੰਦਰ ਇੱਦਾਂ ਦੇ ਵੇਖੇ ਜਾ ਸਕਦੇ ਜਿਹੜੇ ਵਾਸ਼ਨਾ 'ਚ ਪੂਰੇ ਪ੍ਰਲਬਧ ਆ, ਕਿਉਂਕਿ ਉਹਨਾਂ ਇਹ ਸਾਧਨ ਵਰਤਿਆ। ਦੇ ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲਾ ਨਾਲ। ਵੀ 100 ਸਿਆਣਪਾਂ ਵੀ ਹੋ ਜਾਣ, ਚਾਹੇ ਬੰਦਾ ਹਜ਼ਾਰਾਂ ਲੱਖਾਂ ਧਰਮ ਗ੍ਰੰਥ ਪੜ੍ਹ ਲਏ, ਧਰਮ ਦਾ ਗਿਆਨ ਕਰਨ ਲੱਗ ਪਏ, ਉਹਨੂੰ ਜਿੰਨਾ ਮਰਜ਼ੀ ਚਾਹੇ ਗੁਰੂ ਗ੍ਰੰਥ ਸਾਹਿਬ ਸਾਰਾ ਪੜ੍ਹ ਕੇ ਸਮਝ ਲਏ, ਅਤੇ ਫਿਰ ਬੰਦਾ ਆਖੇ ਵੀ ਮੇਰੇ 'ਚ ਇੰਨੀ ਸਿਆਣਪ ਆ, ਮੈਨੂੰ ਗਿਆਨ ਵਾ ਸਾਰੇ ਗੁਰੂ ਗ੍ਰੰਥ ਸਾਹਿਬ ਦਾ, ਜਾਂ ਹੋਰ ਜਿੰਨੇ ਵੀ ਸਨਾਤਨ ਮਤ ਦੇ ਧਰਮ ਹੋਏ ਪੁਰਾਣੇ, ਸਾਰਿਆਂ ਦਾ ਮੈਨੂੰ ਗਿਆਨ ਆ, ਸਾਰਿਆਂ ਦੇ ਮੈਂ ਧਰਮ ਗ੍ਰੰਥ ਪੜ੍ਹੇ ਆ, ਮੈਨੂੰ ਅਰਥ ਪਤਾ ਵਾ, ਅਤੇ ਮੈਂ ਰੱਬ ਨੂੰ ਇੱਦਾਂ ਮਿਲ ਸਕਦਾ। ਕਹਿੰਦੇ ਨਹੀਂ, ਸਿਆਣਪਾਂ ਚਾਹੇ 100 ਸਿਆਣਪਾਂ, ਸੈਂਕੜੇ ਹਜ਼ਾਰਾਂ ਲੱਖਾਂ ਸਿਆਣਪਾਂ, ਬੰਦਾ ਜਿੰਨੀ ਮਰਜ਼ੀ ਕਿਤਾਬਾਂ ਪੜ੍ਹ ਕੇ ਗਿਆਨ ਹਾਸਲ ਕਰ ਲਏ, ਪਰ ਗਿਆਨ ਦੇ ਸਿਰ 'ਤੇ ਵੀ ਰੱਬ ਤੱਕ ਨਹੀਂ ਪੁੱਜਿਆ ਜਾਣਾ। ਜੋ ਕਿ ਬੰਦਾ ਕਹਿੰਦਾ ਨਾ, ਮੈਂ ਇੰਨੀਆਂ ਬਾਣੀਆਂ ਪੜ੍ਹਦਾ ਤਾਂ ਮੈਂ ਰੱਬ ਕੋ ਪੁੱਜੂੰਗਾ, ਜਿੰਨੇ ਪੁੱਜਣਾ ਉਹਨੇ ਮੂਲ ਮੰਤਰ 'ਤੇ ਪਹਿਲੀ ਪੌੜੀ ਪੜ੍ਹ ਕੇ, ਦੂਜੀ ਪਹਿਲੀ ਦੋ ਪੌੜੀਆਂ ਪੜ੍ਹ ਕੇ ਹੀ ਪੁੱਜ ਜਾਣਾ ਵਾ, ਅਤੇ ਜਦ ਕੋ ਨਹੀਂ ਪੁੱਜਿਆ ਜਾਣਾ, ਉਹ ਚਾਹੇ ਹਜ਼ਾਰਾਂ ਲੱਖਾਂ 'ਤੇ, ਚਾਹੇ ਇੱਕ ਇੱਕ ਚੌਂਕੜੇ 'ਚ ਸਹਿਜ ਪਾਠ ਕਰਦਾ ਰਹੇ, ਉਹਦੇ ਕੋਲ ਨਹੀਂ ਪੁੱਜਿਆ ਜਾਣਾ। ਗੱਲ ਆ ਜੇ ਰੋਜ਼ ਅੱਧਾ ਘੰਟਾ ਘੰਟਾ ਬਾਣੀ 'ਤੇ ਲਾਉਂਦੇ, ਜੇ 10 ਮਿੰਟ ਸਤਨਾਮ ਅਤੇ ਵਾਹਿਗੁਰੂ 'ਤੇ ਲਾਇਆ ਕਰੋ। ਜਦੋਂ ਸਤਨਾਮ ਕਹਿਣਾ ਸਾਹ ਅੰਦਰ ਨੂੰ ਜਾਵੇ, ਜਦੋਂ ਵਾਹਿਗੁਰੂ ਕਹਿਣਾ ਸਾਹ ਬਾਹਰ ਨੂੰ ਆਵੇ, ਅਤੇ ਪਹਿਲਾਂ ਬੰਦਾ ਚਲੋ ਥੋੜ੍ਹਾ ਮੂੰਹੋਂ ਬੋਲ ਕੇ ਬਾਅਦ ਵਿੱਚ ਫਿਰ ਸਾਹ ਨਾਲ ਹੀ ਜਪੇ, ਵੀ ਸਾਹਾਂ ਨੂੰ ਮਾਲਾ ਬਣਾ ਕੇ ਅੰਦਰ ਨੂੰ ਸਤਨਾਮ ਅਤੇ ਬਾਹਰ ਨੂੰ ਵਾਹਿਗੁਰੂ। ਗੁਰਬਾਣੀ ਪੜ੍ਹਨ ਦਾ, ਕੋਈ ਵੀ ਧਰਮ ਗ੍ਰੰਥ ਪੜ੍ਹਨਾ, ਇਹਦਾ ਹਾਲ ਇਵੇਂ ਆ ਕਿ ਕਿਸੇ ਕੋਲ ਕਿਸੇ ਦੇਸ਼ ਦਾ ਰਾਹ ਪੁੱਛਣਾ, ਕਿਸੇ ਸ਼ਹਿਰ ਦਾ ਰਾਹ ਪੁੱਛਣਾ, ਕਿਸੇ ਇਲਾਕੇ ਦਾ ਰਾਹ ਪੁੱਛਣਾ, ਪਰ ਜੇ ਉਹ ਰਾਹ 'ਤੇ ਤੁਰਾਂਗੇ ਹੀ ਨਾ ਤਾਂ ਉਹ ਇਲਾਕੇ ਤੱਕ ਪੁੱਜਿਆ ਨਹੀਂ ਜਾਣਾ। ਜਿਹੜਾ ਨਾਮ ਹੁੰਦਾ ਵਾ ਇਹ ਮਨ ਦੀ ਇਕਾਗਰਤਾ, ਮਨ ਨੂੰ ਇਕਾਗਰ ਕਰਨ ਵਾਸਤੇ ਸਹਾਇਤਾ ਕਰਦਾ, ਵੀ ਸਾਰੀਆਂ ਚੀਜ਼ਾਂ ਤੋਂ ਧਿਆਨ ਹਟਾ ਕੇ ਅਤੇ ਜਿਹੜਾ ਮਨ ਵਾ ਉਹ ਸਤਨਾਮ ਵਾਹਿਗੁਰੂ 'ਚ ਲਿਆਉਣਾ ਵਾ।
हाँ जिहड़े साध संत आ कहिंदे वी जदों रब मिलदा वा उदों नाम भी खत्म हो जांदा वा, पर जे कोई नवां बंदा कोई जिहड़ा अजे नाम नाल जुड़ना शुरू होया बाणी पढ़दा वा वह अजे नाम नाल जुड़ना शुरू होया वो ये सोचण लग पे वी नाम च रस क्यों लैणा, नाम ने भी खत्म हो जाणा वा, उहदे वास्ते सहायता नहीं करदा। क्योंकि शुरुआत विच किसे चीज़ां नूं दुनियावी पदार्थां नूं छड्ड के उहनां दे स्वाद नूं छड्ड के नाम नूं स्वाद लैणा पैणा नाम दा, क्योंकि कोई चीज़ होनी चाहिए जिस विच स्वाद आवे, फिर आपे जिहड़ा नाम चों स्वाद सुटना वा वह आपे रब की मेहर ना वो आपे छुट जाना, वह सुते सिद्ध छुट के तो रब च ध्यान हो जाना। एक 10 साल का बच्चा बाणी पढ़े मनण योग आ, 15 का पढ़े मनण योग आ, 20 का, पर जे बाणी तो बाद तुसीं 17 वाहिगुरु का अभ्यास नहीं करते, मन नूं एकागर लियाउण च नहीं लियाउंदे, जे तुसीं सोचो ਵੀ ਮੈਂ ਰੋਜ਼ 10 ਮਿੰਟ ਪੜ੍ਹਦਾ ਵਾਂ, ਮੈਨੂੰ ਮਹੀਨਾ ਹੋ ਗਿਆ ਸਤਨਾਮ ਵਾਹਿਗੁਰੂ ਕਰਦਿਆਂ ਨੂੰ, ਅਤੇ ਮੇਰੇ ਮਨ ਦੀ ਇਕਾਗਰਤਾ ਨਹੀਂ ਮੇਰੇ ਕੋਲ ਹਾਸਲ ਹੋਣੀ, ਨਹੀਂ, ਇਹ ਸਾਲਾਂ ਬੱਧੀ ਵੀ ਨਹੀਂ ਹੋਣੀ, ਇਹ ਤਾਂ ਸੁੱਤੇ ਸਿੱਧ ਹੀ ਹੋਣੀ ਆ। ਅਤੇ ਮਨ ਨੂੰ ਇਕਾਗਰਤਾ ਜਿਹੜੀ ਹਾਸਲ ਕਰਨੀ ਉਹ ਸਾਡੀ ਮੰਜ਼ਿਲ ਵਾ। ਜਦੋਂ ਸਾਰੇ ਦੁਨਿਆਵੀ ਪਦਾਰਥਾਂ ਤੋਂ ਮਨ ਨਿਕਲ ਕੇ ਸਤਨਾਮ ਵਾਹਿਗੁਰੂ 'ਚ ਆਉਣਾ ਸ਼ੁਰੂ ਹੋ ਗਿਆ, ਮਨ ਇਕਾਗਰ ਚਿੱਤ ਹੋਣਾ ਸ਼ੁਰੂ ਹੋ ਗਿਆ, ਉਹ ਹੀ ਮੰਜ਼ਿਲ ਆ। ਅਤੇ ਉਹ ਇਹ ਨਹੀਂ ਵੀ 10 ਦਿਨਾਂ 'ਚ 15 ਦਿਨਾਂ 'ਚ, ਉਹ ਤਾਂ ਸੁੱਤੇ ਸਿੱਧ ਹੀ ਹਾਸਲ ਹੋਣੀ, ਕਿਸੇ ਨੂੰ ਸਾਲ 'ਚ ਹੋ ਸਕਦੀ, ਕਿਸੇ ਨੂੰ ਜਨਮਾਂ ਵੀ ਲੱਗ ਸਕਦੇ ਆ, ਪਰ ਇਹ ਨਹੀਂ ਸੋਚਣਾ ਵੀ ਜੇ ਜਨਮਾਂ ਲੱਗ ਜਾਣੇ ਤਾਂ ਅਸੀਂ ਸ਼ੁਰੂ ਕਿਉਂ ਕਰੀਏ, ਪਰ ਫਿਰ ਅੱਜ ਸ਼ੁਰੂ ਕਰੋਗੇ ਤਾਂ ਫਿਰ ਹੀ ਕਿਤੇ ਕਿਸੇ ਵੀ ਪੈਂਡੇ 'ਤੇ ਪੁੱਜਣਾ ਵਾ, ਕਿਸੇ ਵੀ ਮੰਜ਼ਿਲ 'ਤੇ ਪੁੱਜਣਾ ਵਾ। ਕਦਮ ਭਾਵੇਂ ਰੋਜ਼ ਦਾ 1 ਕਦਮ ਵਧਾਉਣਾ ਸ਼ੁਰੂ ਕਰੋ ਤਾਂ ਪੁੱਜੋਗੇ, ਅਤੇ ਜੇ ਬਹਿ ਕੇ ਸੋਚਦੇ ਰਹੇ ਤਾਂ ਫਿਰ ਤਾਂ ਪੁੱਜਿਆ ਹੀ ਨਹੀਂ ਜਾਣਾ। ਮੰਜ਼ਿਲ ਚਾਹੇ ਜਿੰਨੀ ਵੀ ਦੂਰ ਵਾ, ਪਰ ਉੱਤੇ ਤੁਰਨਾ ਸ਼ੁਰੂ ਕਰੋਗੇ। ਬਾਣੀ ਪੜ੍ਹਿਆ ਕਰੋ 1/2 ਘੰਟਾ, ਪਰ ਨਾਲ 5 ਤੋਂ 10 ਮਿੰਟ ਨਾਮ ਨੂੰ ਦਿਆ ਕਰੋ। ਨਹੀਂ ਚਿੱਤ ਲੱਗਦਾ ਨਾਮ 'ਚ, ਕੋਈ ਚੱਕਰ ਨਹੀਂ ਆ, ਕੋਸ਼ਿਸ਼ ਕਰਨੀ ਆ। ਜਿਹੜਾ ਅਸੀਂ ਨਾਮ ਜਪਣਾ ਵਾ ਸਤਨਾਮ ਵਾਹਿਗੁਰੂ, ਉਹ ਸਾਹਾਂ 'ਚ ਧਿਆਨ ਰੱਖਣਾ ਵਾ, ਉਹ ਮਨ ਨੂੰ ਇਕਾਗਰ ਕਰਨਾ ਹੀ ਆ। ਕਿਉਂਕਿ 1 ਦਿਨ 'ਚ ਤਾਂ ਕੋਈ ਖਿਡਾਰੀ ਵੀ ਨਹੀਂ ਬਣ ਜਾਂਦਾ, 1 ਦਿਨ 'ਚ ਚੰਗਾ ਗਵੱਈਆ ਵੀ ਨਹੀਂ ਬਣ ਜਾਂਦਾ। ਹੁਣ ਕਿਸੇ ਦੀ ਆਵਾਜ਼ ਚੰਗੀ ਆ, ਉਹ ਰੱਬੀ ਕਿਸੇ ਨੂੰ ਚੰਗੀ ਆਵਾਜ਼ ਮਿਲੀ ਆ, ਬਾਕੀ ਜਿਹਦੀ ਨਹੀਂ ਆ ਉਹਨੂੰ ਮਿਹਨਤ ਕਰਨੀ ਪੈਣੀ ਆਵਾਜ਼ ਸਹੀ ਕਰਨ ਵਾਸਤੇ। ਬੜੇ ਬੜੇ ਤਗੜੇ ਗਵਈਏ ਹੋਏ ਜਿਨ੍ਹਾਂ ਦੀ ਆਵਾਜ਼ ਨਹੀਂ ਚੰਗੀ, ਨੁਸਰਤ ਫਤਿਹ ਵਾਲੀ ਖਾਂ ਹੋਣੀ ਕਹਿੰਦੇ ਸੀ, ਕਹਿੰਦੇ ਸਾਨੂੰ ਕਿਹਾ ਗਿਆ ਸੀ ਵੀ ਤੁਹਾਡੀ ਆਵਾਜ਼ ਨਹੀਂ ਚੰਗੀ, ਤੁਸੀਂ ਕਵਾਲੀਆਂ ਨਹੀਂ ਗਾਉਣ ਯੋਗ ਤੁਹਾਡੀ ਆਵਾਜ਼, ਪਰ ਕਹਿੰਦੇ ਮੈਂ 10-10 ਘੰਟੇ ਅਭਿਆਸ ਕਰਕੇ ਆਵਾਜ਼ ਨੂੰ ਇਹੋ ਜਿਹਾ ਕੀਤਾ, ਕਵਾਲੀਆਂ ਗਾਈਆਂ, ਫਿਰ ਉਹ ਪ੍ਰਸਿੱਧ ਗਵਈਏ ਹੋਏ। ਇਸੇ ਕਰਕੇ ਵੀ ਜੇ ਕਿਸੇ ਦੀ ਬਿਰਤੀ ਜੁੜਦੀ ਆ, ਮਨ ਦੀ ਇਕਾਗਰਤਾ ਰੱਬੀ ਹੈਗੀ ਆ, ਪੁਰਾਣਾ ਸਿਮਰਨ ਹੈਗਾ ਵਾ, ਠੀਕ ਆ, ਪਰ ਜਿਹਦੀ ਨਹੀਂ ਜੁੜਦੀ ਉਹਨੂੰ ਅਭਿਆਸ ਕਰਨਾ ਚਾਹੀਦਾ। ਜ਼ਿਆਦਾ ਨਹੀਂ ਵੀ ਰੋਜ਼ ਆ ਕੇ ਘੰਟੇ ਤੋਂ ਸ਼ੁਰੂ ਕਰੋ, 10 ਮਿੰਟਾਂ ਤੋਂ ਸ਼ੁਰੂ ਕਰੋ, ਸਤਨਾਮ ਵਾਹਿਗੁਰੂ, ਠੀਕ ਆ, ਮਹੀਨਾ 2 ਮਹੀਨੇ ਬੰਦੇ ਦਾ ਮਨ ਭੱਜਦਾ ਰਹਿਣਾ ਵਾ, ਬੰਦੇ ਨੂੰ 10 ਦਿਨਾਂ 'ਚ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵੀ ਹਾਂ ਕੁਛ ਰਸ ਆਉਣਾ ਸ਼ੁਰੂ ਹੋ ਗਿਆ। ਥੋੜ੍ਹਾ ਥੋੜ੍ਹਾ ਰਸ ਕਰਦੇ ਕਰਦੇ ਸਮੇਂ ਦੇ ਨਾਲ ਹੀ ਫਿਰ ਮਤਲਬ ਕਿ ਗੁਰਬਾਣੀ ਪੜ੍ਹ ਕੇ ਇੱਕ ਰਾਹ ਪਤਾ ਲੱਗਣਾ, ਅਤੇ ਨਾਮ ਦੇ ਜਹਾਜ਼ 'ਤੇ ਚੜ੍ਹ ਕੇ ਫਿਰ ਰੱਬ ਤੱਕ ਪੁੱਜਣਾ ਵਾ। ਪੁੱਜਣਾ ਗੱਲ ਆ ਬਾਹਰੋਂ ਜਿਹੜੀ ਸੋਚ ਆ ਬੰਦੇ ਦੀ, ਸੰਸਾਰ ਤੋਂ ਸੋਚ ਆਪਣੇ ਸਰੀਰ ਦੇ ਅੰਦਰ ਲਿਆਉਣੀ ਆ, ਆਪਣੇ ਮਨ ਆਪਣੇ ਤੱਕ ਲਿਆਉਣੀ ਆ, ਵੀ ਜਿਹੜਾ ਹੁਣ ਸਿਮਰਨ ਕਰਨ ਡਿਆ ਬੰਦੇ ਨੂੰ ਪਲਾਂ ਦਾ ਪਤਾ ਹੋਵੇ ਵੀ ਮੈਂ ਬੈਠਾ, ਬਾਹਰਲੀ ਮਾਇਆ 'ਚ ਨਾ ਮੰਨ ਜਾਵੇ, ਇੰਨਾ ਕਰਨਾ ਗਾੜੀ ਰੱਬ ਆਪੇ ਰਾਹ ਦੱਸੀ ਜਾਂਦਾ ਵਾ। ਅਤੇ ਜੇ ਅਸੀਂ ਇਕੱਲੀ ਬਾਣੀ ਪੜ੍ਹੀ ਜਾਣ ਡੇ, ਸਿਮਰਨ ਵੱਲ ਧਿਆਨ ਨਹੀਂ ਕਰਦੇ, ਉਹਦਾ ਇਹ ਹੈ ਵੀ ਅਸੀਂ ਰਾਹ ਪੁੱਛੀ ਜਾਣ ਡੇ ਹਾਂ ਅਤੇ ਤੁਰਨ ਡਾਏ ਨਹੀਂ। ਇਸ ਕਰਕੇ 100 ਸਿਆਣਪਾਂ ਵੀ ਜਿੰਨਾ ਮਰਜ਼ੀ ਗਿਆਨੀ ਵੀ ਬੰਦਾ ਹੋਵੇ, ਹੁਣ ਇੰਨੀਆਂ ਗੱਲਾਂ ਕਰਤੀਆਂ, ਗਿਆਨ ਜਾਂ ਇੱਕ ਨੌਲੇਜ ਆ ਜਸਟ, ਵੀ ਇਹ ਨਹੀਂ ਆ ਵੀ ਇੰਨਾ ਗਿਆਨ ਵਾ ਜਿਹਨੂੰ ਉਹ ਰੱਬ ਤੱਕ ਪੁੱਜ ਜੂਗਾ, ਜਾਂ ਬਹੁਤੇ ਗਿਆਨ ਕਿਤਾਬਾਂ 'ਚੋਂ ਪੜ੍ਹ ਪੜ੍ਹ ਕੇ ਬੜੀਆਂ ਗੱਲਾਂ ਕਰ ਲਈਦੀਆਂ ਵਾ, ਹੈ ਨਾ, ਵੀ ਜੇ ਕੋਈ ਬਹੁਤੀਆਂ ਗੱਲਾਂ ਕਰਦਾ ਵਾ, 1 ਓਅੰਕਾਰ ਨੂੰ ਜਿਹੜਾ 2 ਘੰਟੇ ਕਥਾ 'ਤੇ ਲਾਉਣ ਡਿਆ ਵਾ ਜਾਂ 4 ਲਾਉਣ ਡਿਆ ਵਾ, ਵੀ ਉਹ ਰੱਬ ਤੱਕ ਪੁੱਜਿਆ ਵਾ, ਨਹੀਂ, ਇਹ ਗੱਲ ਨਹੀਂ ਆ ਵੀ ਜੇ ਕੋਈ ਗਿਆਨ ਜ਼ਿਆਦਾ ਉਹ ਰੱਬ ਤੱਕ ਪੁੱਜਦਾ ਵਾ, ਇਹ ਮਨ ਦੀ ਇਕਾਗਰਤਾ ਦੀ ਗੱਲ ਵਾ। ਪੜ੍ਹ ਕੇ ਕਿਤਾਬਾਂ ਨੂੰ ਜਿੰਨਾ ਮਰਜ਼ੀ ਗਿਆਨ ਹਾਸਲ ਹੋ ਸਕਦਾ, ਪਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸਹੁਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਵੀ ਜਿੰਨਾ ਮਰਜ਼ੀ ਸਿਆਣਾ ਹੋਵੇ ਪਰ ਨਹੀਂ ਉੱਥੇ ਇੱਕ ਨਹੀਂ ਚੱਲਦੀ। ਅਤੇ ਫਿਰ ਕਹਿੰਦੇ ਕਿਵ ਸਚਿਆਰਾ ਹੋਈ ਹੈ, ਕਿਵ ਕੂੜਾ ਟੁੱਟਾ ਪਾਲ, ਵੀ ਜੇ ਨਾਤਿਆਂ ਕੁਛ ਨਹੀਂ ਬਣਦਾ, ਮੋਣ ਧਾਰਿਆਂ ਕੁਛ ਨਹੀਂ ਬਣਦਾ, ਪਦਾਰਥਾਂ 'ਚ ਆਪਣੇ ਆਪ ਨੂੰ ਇੰਨਾ ਰਜਾਲੀਏ ਵੀ ਭੁੱਖ ਹੀ ਮਿਟ ਜੇ ਤਾਂ ਬੰਦੇ ਦਾ ਮਨ ਇੱਧਰ ਨੂੰ ਆ ਜਾਵੇ, ਉਹ ਵੀ ਇੰਨੀ ਸਾਧਨ ਕੰਮ ਆਉਂਦਾ, ਜੇ ਇੰਨਾ ਸਿਆਣਾ ਇੰਨਾ ਗਿਆਨ ਹੋਈ ਹਾਂ ਹੋਵੇ ਤਾਂ ਫਿਰ ਨਹੀਂ ਬੰਦੇ ਨੂੰ ਕੁਛ
मतलब कि बंदा रब तक नहीं इदा पुज सकता। तो फिर किव सचियारा होइए किव कूड़ा टुटै पा, तो सचियार सच्चे किवें होइए, मन की मैल किवें, मन तो जड़ी कूड़ की कंध किवें मिटाई। कहिंदे हुक्म रजाई चलना नानक लिखिया नाल, भी उहदे हुक्म की रजा विच, उहदी रजा विच, उहदे हुक्म विच चलना, उहदे हुक्म च चलोगे, उहदे हुक्म नूं सत करके मन्नोगे, उहो ही कहिंदे रास्ता वा इक भी रब तक पुजण दा। ते अगली वीडियो दे विच फिर उहदे हुक्म की गल करांगे भी गुरु नानक पातशाह कीड़ी कीड़ी चीज़ां नूं उहदा हुक्म कहिंदे आ। करके गुरबाणी पढ़िया करो रोज़, जे कितों भी कथा सुनते जे मुड़ के रोज़ पढ़िया करो, नाल अर्थ चेते करया करो भी आ चीज़ का आ अर्थ आ, भी सोचा सोच ना हो बई भी नहात्या भी कुछ नहीं बनता, जे सोची लख वार भी लखां वार भी नहालीए, चुपै चुप ना हो बई भी चुप होया भी कुछ नहीं बनता, भी भावें चुमौन हो के बैठ जाइए, जे लाए रहाले उतार भी अंदर होर किसी ना जुड़िया होवे, भी माया के पदार्थों च वे लोगों ने दस्या भी समाधियां लाइया, भुख्या भुख ना उतरे जे बन्ना पुरियां भार, भी जे कहिंदे भी लखां पुरियां दा होर संसारां दी माया भी लिया के बंदे अगे बन के पंडा बन के रख दिती जावे, भुख फिर भी नहीं लेंदी। सहस सियाणपां लख होए तां इक ना चलै नाल, हजारां सियाणपां हजारां किताबां लखां किताबां दा ज्ञान होवे बंदा ज्ञानी होवे उह भी नहीं पुज सकदा। किव सचियारा होइए फिर किवें पुजना, किव कूड़ा टुटै पाल भी अपने मन दे कूड़ दी कंध नूं किवें तोड़ना वा, हुक्म रजाई चलना नानक लिखिया नाल, उहदे हुक्म दी रजा विच चलना जिहड़ा नाल लिखिया गया। फिर अगली वीडियो च अगली पौड़ी की गल करांगे। आखो जी वाहेगुरू जी का खालसा वाहेगुरू जी की फतेह।